सारे जमसी की करी फेर परमेश्वर के नाम नु जलाल दिने जिसने सानु मौका दिता कि असी ओदी स्तुति और ओदी आराधना कर सकिए। असी सब जाने जानते हैं कि अजकल जो माहौल आ क्रिसमस का सारे पासे बहुत ही सजाया होया सलाइटां दे नाल परमेश्वर दे पुत्र दियां जो आउण दा दिहाड़ा जन्मदिन आ ओदी असी खुशी करते हैं आनंद करते हैं करनी भी चाहिए है क्योंकि साडा मुक्तिदाता साडा उद्धारकर्ता पैदा होया आ। सो असी वचन विच चलदे हाँ वचन की बयान करता है यीशु मसीह दे आउण दे विच की बयान करता है वो साडे लई मुक्तिदाता बन के आ गया साडे लई उद्धारकर्ता बन के आ गया साडे लई इन्ना हलीम हो गया कि उसनू साडे लई एक जगह भी नहीं मिली कि जिस घर विच वो जन्म लै सके उसनू जानवरां दे जगह दे विच जन्म लेना पे साडे लई इन्ना हलीम हो गया। हालेलुया साडा परमेश्वर जेड़ा भला परमेश्वर आ जिंदा आ पाक आ पवित्र परमेश्वर आ ओदे तुल कोई भी नहीं गा एक भी नहीं गा साडे यीशु मसीह वर्गा ना जमीन उत्ते ना आसमान दे थले और ना जमीन दी गहराई विच। हालेलुया आइए वचन विच ध्यान करदे आ लुका दी अंजील चैप्टर 2 नू जदों असीं पढ़दे आ पवित्र शास्त्र बाइबल विच की लिख्या होया आ उन्हीं दिनी यूं होया कि कैसर अगस्तुस दे कोलो हुकम निकलिया जो सारी दुनिया दी मर्दम शुमारी होवे ए पहली मर्दम शुमारी सी जो सूर्या दे हाकम कुरनेनियस दे समय विच कीती गई तद सब आपो अपने नगर नु नौ लुखाउण चले अते जूसफ भी इसलिए जो ओदाओ दे घराने अते उलाद विचो सी गलील दे नासरत नगरो यहूदिया विच दाऊ दे नगर नू जो बैतलहम कहौंदा है गया पाई अपनी मां मरियम सने जो गर्भवती सी अपना नाव लुकवावे अते यो होया कि उना दे उत्थे हुंदिया मरियम दे जनन दे दिन पूरे हो गए अते वो अपना जेठा पुत्र जनी और उनु कपड़े विच वलेट के खुली विच रखिया क्यों जो उनानु सरा विच थाना मिलिया। प्रेज़ द लॉर्ड परमेश्वर दे वचन पढ़े जाने ते आशीष ते बरकत दे जो मुक्ति दाता या जो उद्धार करता या जो सृष्टि करता या राजी ने हुक्म ठहराया कि सारे दे सारे जिन्हें भी लोग गया अपने अपने शहर दे विच जान अपने अपने शहर दे विच जाके नाम लिखवाना ये हुक्म ठहराया राजी ने। पर असी देखते हैं क्योंकि ना कि अपने अपने नगर विच जाके अपना अपना नाम लिखवाओ अपने अपने शहरां विच जाओ अपने अपने शहरां विच जाके मुड़ पवो जिथे भी तुसी है गया अपने अपने जगह दे उत्ते नाम लिखवाओ राजे दा एक हुक्म ठहराया गया राजे दा एक हुक्म होया। पर असी देखते हैं पवित्र शास्त्र दे विच देखते हैं कि मरियम ते यूसुफ कित्थे रहिंदे सी मरियम ते यूसुफ नासरत दे विच रह रहे सी यूसुफ दा नासरत जो शहर आ ओ ओदा पिंड नहीं सीगा मरियम ते यूसुफ जदों नासरत दे विच रहिंदे सी पर यूसुफ दा जो जो नासरत दे विच ओ रह रहे सी ओदा ओ पिंड नहीं सीगा जां उसदा शहर नहीं सीगा उसदा शहर सी बैतलहम ओ बैतलहम दा रहन वाला सी पर इहनां दा प्लान नहीं सी कि असी बैतलहम नूं जाईए। हालेलुया इन्हां दा प्लान नहीं सी कि असी बैतलहम नूं जाईए पर ये परमेश्वर दी योजना सी ये परमेश्वर दा प्लान सी ये परमेश्वर ने ठहराया होया सी यूसुफ जेड़ा आ वो नासरत विच मरियम दे नाल रह रहा आ उन्हां दा कोई बैतलहम जाण दा कोई सलाह नहीं सी पर
परमेश्वर ने उन्हां दे लई प्लान ठहराया होया सी, परमेश्वर ने उन्हां दे लई योजना ठहराई हुई सी। जो असीं देखते हाँ कि 16 साल पहला परमेश्वर ने अपने लोगों के राही दस्या होया सी कि एक पुत्र जन्म लेगा, अनादि पिता, सलाहकार, शांति का राजकुमार, बहुत सारिया भविखवाणियां हुई हुई सी। पर असि मिका दे विच देखते हैं, मिका चैप्टर 5 दे विच जो असी वचन नु ख्याल करते हैं तो मिका चैप्टर 5 दे विच वचन की बयान करता है। असि जो मिका नु पढ़ते हैं चैप्टर 5 दी ओदी 2 आयत नु देखते हैं, हे बैतलहम अफराथा, तू जो जुदा दे हजारा विचो छोटा है, तेथों एक मेरे लिए निकलेगा जो इजराइल दा इजराइल विच हाकम होवेगा, जेदा निकलना प्राचीन समय तो है, सगो अनाद तो है, जेदा निकलना प्राचीन काल तो है। ए भविखवाणी होई होई सीगी, यीशु मसीह बैतलहम दे विच पैदा होवेगा। ए परमेश्वर ने पहला ही योजना बनाई होई सीगी कि यीशु मसीह जो है वो बैतलहम दे विच पैदा होएगा। ए यीशु मसीह दे जन्म तो 500 साल पहला भविखवाणी हो गई सी। यीशु मसीह दे वचन जन्म तो पहला 500 साल ए पहला ही भविखवाणी हो गई सी। पर मरियम ते जोसफ नासरत विच रह रहे सी। यीशु मसीह दा जन्म जो है बैतलहम विच होना सी, पर मरियम ते जोसफ जो है वो बैतलहम दे विच रहे सी। उन्हां दा प्लान ए सी कि असी इसी जगह ते रहांगे। पिता परमेश्वर दे नाम नूं जलाल दिंदे आ, उहदी महिमा करदे आ, उहदी वडियाई करदे आ। इसी तरह परमेश्वर दा प्लान उहनां दे लई कोई होर सीगा कि बैतलहम दे विच ओह जाण, बैतलहम दे विच जाण जो भविखवाणियां होईआं होईआं सी ओह पूरीआं होण। अज साडे कोल वी बहुत सारे प्लान आ, अज साडीआं जिंदगीआं दे विच असीं बहुत प्लान करके बैठे होए आ। जिस तरह मरियम ते जोसफ ने प्लान बनाया हुआ सी कि असीं नासरत विच ही रहना आ, पर परमेश्वर दे प्लान होर सी। परमेश्वर ने पहले ही भविखवाणियां कीतीआं होईआं सी कि बैतलहम दे विच यीशु मसीह दा जन्म होगा, जो अनादि काल दा परमेश्वर आ, जो प्राचीन काल तो जदों हले संसार बनिया भी नहीं सीगा उदों ही परमेश्वर ने ठहरा दित्ता सीगा। क्या सी सपनू सपनू सराप दिता सी कि औरत दी नस्ल विचों जो जमेगा ओ तैनू फेमेगा। ए परमेश्वर दे प्लान आ। इसी तरह जिस तरह उन्हां दा प्लान ही सी कि असी इसी जगह ते रहना, अज साडे कोल भी बहुत सारे प्लान आ। असी कहने आ ये परमेश्वर साडे प्लान आया, नवा साल आउण वाला आ, क्रिसमस आउण वाला साडे प्लान आया, पर असी कहिए परमेश्वर तेरी योजना पूरी होवे, तेरे प्लान साडी जिंदगी च पूरे होण। असी परमेश्वर दा धन्नवाद करदे आ जदों असी अपने परमेश्वर नूं कहांगे ये परमेश्वर मेरे प्लान नहीं बल्कि तेरी योजना मेरी जिंदगी च पूरी होवे, परमेश्वर साडे तों प्रसन्न होएगा। अज जो दुनिया असी अपने परमेश्वर नूं कहिए कि परमेश्वर तेरी मर्जी पूरी होवे, जिस तरह आसमान ते तेरी मर्जी पूरी हुंदी है जमीन ते भी होवे, साडियां जिंदगियां विच भी तेरी मर्जी पूरी। ऐ मेरे पिता परमेश्वर, मैं अपने आप नूं तेरे पाक हत्थां विच दिन्नी आ, मैं अपने आप नूं तेरे पवित्र हत्थां विच उन्हें जोरावर हत्थां विच दिन्नी आ। जदों असीं अपने परमेश्वर नूं अपने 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 परमेश्वर नूं अपने अपने आप नूं परमेश्वर दे हत्थां विच दे देवांगे तां फिर असीं देखांगे कि जो भी असीं कुछ करांगे, जो भी साडे प्लान होंगे, जो भी साडियां योजनावां होंगियां, जदों असीं परमेश्वर दे हत्थां विच यीशु मसीह दे हत्थां विच अपने आप नूं दे देवांगे तां सब कुछ जो है साडे लई ठीक ठाक होण लग पवेगा। हालेलुया, प्रेज द लॉर्ड।
ਅਸੀਂ ਉਸ ਪਰਮੇਸ਼ਰ ਦੇ ਨਾਮ ਨੂੰ ਜਲਾਲ ਦਿੰਦੇ ਹਾਂ ਜਿਸ ਦੀ ਕਰੁਣਾ ਸਦਾ ਦੀ ਆ, ਜਿਹੜਾ ਦਇਆ ਦੇ ਨਾਲ ਭਰਿਆ ਹੋਇਆ ਪਰਮੇਸ਼ਰ ਆ। ਹੇ ਪਰਮੇਸ਼ਰ, ਤੂੰ ਦਇਆ ਕਰਨ ਵਾਲਾ ਆ। ਔਰ ਰਾਜੇ ਨੇ ਕੀ ਹੁਕਮ ਠਹਿਰਾਇਆ? ਰਾਜੇ ਨੇ ਹੁਕਮ ਠਹਿਰਾਇਆ ਕਿ ਤੁਸੀਂ ਆਪਣੇ ਨਗਰ ਵਿੱਚ ਜਾ ਕੇ ਆਪਣੇ ਸ਼ਹਿਰਾਂ ਵਿੱਚ ਜਾਓ ਤੇ ਆਪਣਾ ਆਪਣਾ ਨਾਮ ਲਿਖੋ। ਰਾਜੇ ਨੇ ਹੁਕਮ ਠਹਿਰਾਇਆ ਸੀ, ਇਹ ਪ੍ਰਭੂ ਨੇ ਆਪਣੀ ਮਰਜ਼ੀ ਨੂੰ ਪੂਰਾ ਕਰਨ ਲਈ ਸਭ ਕੁਝ ਬਦਲ ਦਿੱਤਾ। ਪਰਮੇਸ਼ਰ ਆਪਣੀ ਮਹਿਮਾ ਕਿਸ ਤਰ੍ਹਾਂ ਲੈਂਦਾ ਆ ਇਹ ਕਿਸੇ ਨੂੰ ਪਤਾ ਨਹੀਂ। ਪਰਮੇਸ਼ਰ ਨੇ ਆਪਣੀ ਮਹਿਮਾ ਲੈਣ ਦੇ ਲਈ, ਆਪਣੇ ਜਲਾਲ ਦੇ ਲੈਣ ਲਈ ਰਾਜੇ ਨੇ ਜੋ ਹੁਕਮ ਠਹਿਰਾ ਦਿੱਤਾ, ਮਰੀਮ ਤੇ ਯੂਸਫ ਨੂੰ ਬੈਤਲਹਮ ਦੇ ਵਿੱਚ ਜਾਣਾ ਪਿਆ। ਹਾਲੇਲੂਇਆ, ਉਸਨੇ ਸਭ ਕੁਝ ਆਪਣੀ ਮਰਜ਼ੀ ਨੂੰ ਪੂਰਾ ਕਰਨ ਦੇ ਲਈ ਸਭ ਕੁਝ ਬਦਲ ਦਿੱਤਾ। ਪ੍ਰੇਜ਼ ਦਾ ਲਾਰਡ ਜੀਸਸ। ਅੱਜ ਤੁਸੀਂ ਵੀ ਜੋ ਕੁਝ ਕਰੋ ਪਰਮੇਸ਼ਰ ਨੂੰ ਕਹੀਏ। ਪਰਮੇਸ਼ਰ, ਅਸੀਂ ਜੋ ਕੁਝ ਕਰੀਏ, ਜੋ ਵੀ ਅਸੀਂ ਕੁਝ ਕਰਦੇ ਹਾਂ, ਪਰਮੇਸ਼ਰ ਸਭ ਕੁਝ ਤੂੰ ਹੀ ਬਦਲਣ ਵਾਲਾ ਪਰਮੇਸ਼ਰ ਆ। ਤੂੰ ਮੇਰਾ ਜ਼ਿੰਦਾ ਪਾਕ ਪਿਤਾ ਪਰਮੇਸ਼ਰ ਆ। ਆਪਣੀ ਮਹਿਮਾ ਮੇਰੀ ਜ਼ਿੰਦਗੀ 'ਚ ਲੈ, ਆਪਣਾ ਜਲਾਲ ਮੇਰੀ ਜ਼ਿੰਦਗੀ 'ਚ ਲੈ। ਹੇ ਪਰਮੇਸ਼ਰ, ਤੇਰਾ ਜਲਾਲ ਮੇਰੀ ਜ਼ਿੰਦਗੀ 'ਚ ਪੂਰਾ ਹੋਵੇ, ਤੇਰੇ ਪਲੈਨ ਜੋ ਹੈ ਮੇਰੀ ਜ਼ਿੰਦਗੀ 'ਚ ਪੂਰੇ ਹੋਣ। ਜਦੋਂ ਅਸੀਂ ਆਪਣੇ ਪਰਮੇਸ਼ਰ ਨੂੰ ਇਸ ਤਰ੍ਹਾਂ ਕਵਾਂਗੇ ਤਾਂ ਪਰਮੇਸ਼ਰ ਕਹਿੰਦਾ ਆ, ਮੈਂ ਤੁਹਾਡੇ ਉੱਤੇ ਦਇਆ ਕਰਾਂਗਾ, ਸਾਮਰਥ ਦੇ ਨਾਲ ਭਰਾਂਗਾ, ਔਰ ਪੀੜ੍ਹੀ ਪੀੜ੍ਹੀ ਤੱਕ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵਾਂਗਾ। ਪ੍ਰੇਜ਼ ਦਾ ਲਾਰਡ, ਹਾਲੇਲੂਇਆ। ਅਸੀਂ ਦੇਖਦੇ ਹਾਂ ਅੱਜ ਜੋ ਕ੍ਰਿਸਮਿਸ ਦਾ ਮਹੀਨਾ ਆ, ਇਸ ਵਿੱਚ ਪਰਮੇਸ਼ਰ ਦੇ ਪਲਾਨ ਪੂਰੇ ਹੋਣ ਸਾਡੀਆਂ ਜ਼ਿੰਦਗੀਆਂ ਵਿੱਚ। ਪਰਮੇਸ਼ਰ ਦੀ ਯੋਜਨਾ ਜੋ ਅੱਜ ਕ੍ਰਿਸਮਿਸ ਦਾ ਮਹੀਨਾ ਚੱਲ ਰਿਹਾ ਆ, ਸਾਰੇ ਲੋਕ ਜੋ ਹੈ ਉਹ ਖੁਸ਼ੀਆਂ ਮਨਾ ਰਹੇ ਆ, ਸਾਰੇ ਲੋਕ ਜੋ ਹੈ ਕੱਪੜੇ ਨਵੇਂ ਲੈ ਰਹੇ, ਲਾਈਟਾਂ ਲਾ ਰਹੇ ਆ, ਖਾਣਾ ਪੀਣਾ ਅੱਛਾ ਕਰ ਰਹੇ। ਕਿ ਅਸੀਂ ਪਰਮੇਸ਼ਰ ਨੂੰ ਕਹਿੰਦੇ ਪਹਿਲਾਂ ਹੀ ਕ੍ਰਿਸਮਿਸ 24-25 ਤਰੀਕ ਦੇ ਲਈ ਪਹਿਲਾਂ ਹੀ ਅਰੇਂਜਮੈਂਟ ਕਰਨ ਲੱਗ ਪੈਂਦੇ ਆ, ਪਹਿਲਾਂ ਹੀ ਪਲਾਨ ਬਣਾਉਣ ਲੱਗ ਪੈਂਦੇ ਆ, ਪਹਿਲਾਂ ਹੀ ਸੋਹਣੇ ਸੋਹਣੇ ਕੱਪੜੇ ਲੈਣ ਲੱਗ ਪੈਂਦੇ। ਲੈਣੇ ਵੀ ਚਾਹੀਦੇ ਆ, ਕਿਉਂਕਿ ਸਾਡਾ ਮੁਕਤੀਦਾਤਾ, ਸਾਡਾ ਉਧਾਰ ਕਰਤਾ ਜਿਹੜਾ, ਉਹਨੇ ਜਨਮ ਲਿਆ ਆ ਸਾਨੂੰ ਬਚਾਉਣ ਦੇ ਲਈ। ਅਸੀਂ ਪਲਾਨ ਆਪਣੀਆਂ ਜ਼ਿੰਦਗੀਆਂ ਦੇ ਲਈ ਤਾਂ ਕਰਦੇ ਕਿ ਅਸੀਂ ਕ੍ਰਿਸਮਿਸ ਦਾ ਜੋ ਮਹੀਨਾ ਆ, ਇਸ ਵਿੱਚ ਅਸੀਂ ਆਪਣੇ ਪਰਮੇਸ਼ਰ ਨੂੰ ਕਹਿੰਦੇ ਹਾਂ ਕਿ ਤੇਰੇ ਪਲਾਨ, ਤੇਰੀ ਮਰਜ਼ੀ ਸਾਡੀਆਂ ਜ਼ਿੰਦਗੀਆਂ 'ਚ ਪੂਰੀ ਹੋਵੇ। ਜਦੋਂ ਅਸੀਂ ਇਸ ਤਰ੍ਹਾਂ ਕਵਾਂਗੇ, ਪਰਮੇਸ਼ਰ ਸਾਡੇ ਤੋਂ ਪ੍ਰਸੰਨ ਹੋਊਗਾ, ਪਰਮੇਸ਼ਰ ਜੋ ਹੈ ਸਾਡੇ ਤੋਂ ਖੁਸ਼ ਹੋਊਗਾ। ਜਦੋਂ ਅਸੀਂ ਵਚਨ ਵਿੱਚ ਪੜ੍ਹਿਆ ਆ, ਵਚਨ ਵਿੱਚ ਜਦੋਂ ਅਸੀਂ ਪੜ੍ਹਿਆ ਆ ਤਾਂ ਕੀ ਦੇਖਦੇ ਹਾਂ ਕਿ ਮਰੀਮ ਤੇ ਯੂਸਫ ਤੁਰ ਪਏ ਸਫ਼ਰ ਕਰਨ ਦੇ ਲਈ। ਤੁਰ ਪਏ, ਜਦੋਂ ਰਾਜੇ ਦਾ ਸੰਦੇਸ਼ਾ ਸੁਣਿਆ, ਰਾਜੇ ਦਾ ਹੁਕਮ ਜੋ ਹੋਇਆ ਸੀਗਾ, ਜੋ ਰਾਜੇ ਨੇ ਹੁਕਮ ਠਹਿਰਾ ਦਿੱਤਾ ਸੀ, ਜਦੋਂ ਤੁਰ ਪਏ, ਅਸੀਂ ਕੀ ਦੇਖਦੇ ਹਾਂ ਮਰੀਮ ਦੇ ਲਈ ਬਹੁਤ ਹੀ ਔਖਾ ਸਮਾਂ ਸੀ। ਮਰੀਮ ਦੇ ਲਈ ਜੋ ਉਸਦਾ ਸਮਾਂ ਸੀ ਜਨਮ ਦਾ, ਉਹਦੇ ਲਈ ਬਹੁਤ ਹੀ ਔਖਾ ਸੀ, ਕਿਉਂਕਿ ਉਸਦੇ ਜਨਮ ਦਾ ਸਮਾਂ ਨਜ਼ਦੀਕ ਸੀ, ਨੇੜੇ ਸੀ। ਉਹ ਚੱਲਦੇ ਗਏ ਇਸ ਹਾਲਤ ਵਿੱਚ ਤੁਰਨਾ ਸੌਖੀ ਗੱਲ ਨਹੀਂ ਸੀ, ਉਹਦੇ ਲਈ ਸੌਖਾ ਨਹੀਂ ਸੀ, ਪਰ ਪਰਮੇਸ਼ਰ ਨੂੰ ਦੇਖਦੇ ਗਏ। ਪਰਮੇਸ਼ਰ ਦੇ ਜੋ ਪਰਮੇਸ਼ਰ ਨੇ ਉਹਨਾਂ ਨੂੰ ਬਲੈਸ ਕੀਤਾ ਹੋਇਆ ਸੀ, ਉਹ ਪਰਮੇਸ਼ਰ ਉੱਤੇ ਆਪਣੀ ਨਿਗਾਹ ਟਿਕਾਈ ਹੋਈ ਚੱਲਦੇ ਗਏ। ਮਰੀਮ ਲਈ ਇਹ ਗੱਲ ਆਸਾਨ ਨਹੀਂ ਸੀ, ਸੌਖੀ ਨਹੀਂ ਸੀਗੀ, ਪਰ ਫਿਰ ਵੀ ਉਹ ਆਪਣੇ ਯਹੋਵਾ ਨੂੰ, ਆਪਣੇ ਪਰਮੇਸ਼ਰ ਵੱਲ ਦੇਖਦੇ ਗਏ। ਉਹ ਕਹਿੰਦਾ ਆ ਕਿ ਜਿਹੜਾ ਮੇਰੇ ਵੱਲ ਤੱਕਦਾ ਆ, ਮੈਂ ਉਹਦੇ ਹਮੇਸ਼ਾ ਅੰਗ ਸੰਗ ਹੁੰਦਾ ਆ। ਪਰਮੇਸ਼ਰ ਵੱਲ ਉਹ ਤੱਕਦੇ ਗਏ। ਅੱਜ ਅਸੀਂ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਜੋ ਸਾਡੀ ਆਤਮਿਕ ਜ਼ਿੰਦਗੀ ਆ, ਅਸੀਂ ਆਪਣੇ ਪਰਮੇਸ਼ਰ ਵੱਲ ਚੱਲਦੇ ਜਾਈਏ, ਦੇਖਦੇ ਜਾਈਏ। ਜਦੋਂ ਅਸੀਂ ਆਪਣੇ ਪਰਮੇਸ਼ਰ ਨੂੰ ਦੇਖਦੇ ਰਵਾਂਗੇ, ਪਰਮੇਸ਼ਰ ਕਹਿੰਦਾ ਮੈਂ ਤੁਹਾਨੂੰ ਮੁਸ਼ਕਲ ਘੜੀ ਵਿੱਚੋਂ, ਔਖੀ ਘੜੀ ਵਿੱਚੋਂ ਤੁਹਾਨੂੰ ਕੱਢ ਲਵਾਂਗਾ। ਸਾਡਾ ਉਧਾਰ ਕਰਤਾ, ਸਾਡਾ ਮੁਕਤੀਦਾਤਾ,
ਸਾਡਾ ਛੁਡਾਉਣ ਵਾਲਾ ਸਾਡਾ ਨਜ਼ਾਤ ਦੇਣ ਦਾ ਜੋ ਪੈਦਾ ਹੋਇਆ ਆ ਉਹ ਕਹਿੰਦਾ ਆ ਤੁਸੀਂ ਆਪਣੀ ਆਤਮਕ ਜ਼ਿੰਦਗੀ ਮੇਰੇ ਵੱਲ ਦੇਖਦੇ ਜਾਓ ਚੱਲਦੇ ਜਾਓ ਮੇਰੇ ਹੁਕਮਾਂ ਦੇ ਮੁਤਾਬਕ ਚੱਲਦੇ ਜਾਓ ਜੋ ਵੀ ਮਰੀਮ ਤੇ ਯੂਸਫ ਜੋ ਹੈ ਪਰਮੇਸ਼ਰ ਵੱਲ ਦੇਖਦੇ ਆ ਤੱਕਦੇ ਆ ਔਰ ਤੁਰੇ ਜਾਂਦੇ ਆ ਇਸੇ ਤਰ੍ਹਾਂ ਸਾਨੂੰ ਆਪਣੀ ਆਤਮਕ ਜ਼ਿੰਦਗੀ ਵਿੱਚ ਆਪਣੇ ਪਰਮੇਸ਼ਰ ਵੱਲ ਦੇਖਦੇ ਰਹਿਣਾ ਚਾਹੀਦਾ ਆਪਣੇ ਯਿਸੂ ਮਸੀਹ ਵੱਲ ਦੇਖਦੇ ਰਹਿਣਾ ਚਾਹੀਦਾ ਆ ਜਦੋਂ ਅਸੀਂ ਯਿਸੂ ਮਸੀਹ ਵੱਲ ਦੇਖਦੇ ਰਹਾਂਗੇ ਸਾਡੇ ਜੋ ਦੁੱਖ ਆ ਸਾਡੀਆਂ ਜੋ ਬਿਮਾਰੀਆਂ ਆ ਸਾਡੇ ਜੋ ਸੰਕਟ ਆ ਉਹਨਾਂ ਵਿੱਚੋਂ ਸਾਡਾ ਪਰਮੇਸ਼ਰ ਜਿਹੜਾ ਉਹ ਸਾਨੂੰ ਸੰਭਾਲ ਕੇ ਰੱਖਦਾ ਉਹਦੇ ਬਚਨ 'ਚ ਲਿਖਿਆ ਆਇਜ਼ਯਾਹ ਦੇ ਵਿੱਚ ਨਾ ਡਰ ਨਾ ਘਬਰ ਮੈਂ ਤੇਰਾ ਪਰਮੇਸ਼ਰ ਆ ਉਹ ਸਾਡੇ ਦੁੱਖਾਂ ਵਿੱਚ ਸਾਡੇ ਸਹਾਇਕ ਹੁੰਦਾ ਆ ਉਹ ਸਾਡੇ ਦੁੱਖਾਂ ਦੇ ਵਿੱਚ ਜੋਰਾਵਰ ਬਣ ਜਾਂਦਾ ਆ ਉਹ ਕਹਿੰਦਾ ਮੈਂ ਆਉਣ ਵਾਲੀ ਤਬਾਹੀ ਤੋਂ ਤੁਹਾਨੂੰ ਬਚਾ ਕੇ ਰੱਖਾਂਗਾ ਉਹਦੇ ਜੋ ਪਲਾਨ ਆ ਸਾਨੂੰ ਉਹਦੇ ਮੁਤਾਬਕ ਚੱਲਣਾ ਚਾਹੀਦਾ ਸਾਨੂੰ ਇਹ ਕਹਿਣਾ ਚਾਹੀਦਾ ਕਿ ਪਰਮੇਸ਼ਰ ਤੇਰੀ ਕੀ ਯੋਜਨਾ ਆ ਇਹ ਪਰਮੇਸ਼ਰ ਤੇਰੇ ਕੀ ਪਲਾਨ ਆ ਮੇਰੇ ਲਈ ਜਦੋਂ ਅਸੀਂ ਆਪਣੇ ਪਰਮੇਸ਼ਰ ਨੂੰ ਇਸ ਤਰ੍ਹਾਂ ਪੁੱਛਾਂਗੇ ਸਾਡਾ ਪਰਮੇਸ਼ਰ ਕਹਿੰਦਾ ਮੈਂ ਆਪਣੇ ਗਹਿਰੇ ਪਿਤਾ ਨੂੰ ਤੁਹਾਡੇ ਉੱਤੇ ਪ੍ਰਗਟ ਕਰਾਂਗਾ ਹਾਲੇਲੂਇਆ ਪ੍ਰੇਜ਼ ਦ ਲਾਰਡ ਅਸੀਂ ਆਪਣੇ ਪਰਮੇਸ਼ਰ ਨੂੰ ਹਮੇਸ਼ਾ ਜਲਾਲ ਦਿੰਦੇ ਰਹੀਏ ਕਿਉਂਕਿ ਜਦੋਂ ਅਸੀਂ ਆਪਣੇ ਪਰਮੇਸ਼ਰ ਦੇ ਮਗਰ ਚੱਲਦੇ ਹਾਂ ਜਦੋਂ ਅਸੀਂ ਤਿਆਰ ਹੋ ਜਾਂਦੇ ਹਾਂ ਪਰਮੇਸ਼ਰ ਕਹਿੰਦਾ ਮੈਂ ਤੁਹਾਨੂੰ ਆਸ਼ੀਸ਼ ਦੇ ਬਰਕਤ ਦੇ ਨਾਲ ਪਾਰ ਦੇਵਾਂਗਾ ਔਰ ਮੈਂ ਆਪਣੇ ਪਲਾਨ ਦੇ ਮੁਤਾਬਕ ਤੁਹਾਨੂੰ ਚਲਾਵਾਂਗਾ ਅਸੀਂ ਹਮੇਸ਼ਾ ਆਪਣੀ ਆਤਮਕ ਜ਼ਿੰਦਗੀ ਦੇ ਵਿੱਚ ਦੇਖੀਏ ਕਿ ਅਸੀਂ ਆਪਣੇ ਪਰਮੇਸ਼ਰ ਦੇ ਵਾਅਦਿਆਂ ਦੇ ਮੁਤਾਬਕ ਚੱਲਦੇ ਹਾਂ ਉਹਦੇ ਹੁਕਮਾਂ ਦੇ ਮੁਤਾਬਕ ਚੱਲਦੇ ਹਾਂ ਜਦੋਂ ਅਸੀਂ ਉਹਦੇ ਹੁਕਮਾਂ ਦੇ ਮੁਤਾਬਕ ਚੱਲਾਂਗੇ ਤਾਂ ਯਿਸੂ ਮਸੀਹ ਕਹਿੰਦਾ ਆ ਮੈਂ ਆਪਣੇ ਪਲਾਨਾਂ ਨੂੰ ਤੁਹਾਡੇ 'ਤੇ ਜ਼ਾਹਰ ਕਰਾਂਗਾ ਮੈਂ ਆਪਣੀ ਯੋਜਨਾ ਨੂੰ ਤੁਹਾਡੇ ਉੱਤੇ ਪ੍ਰਗਟ ਕਰਾਂਗਾ ਅਸੀਂ ਜਦੋਂ ਦੇਖਦੇ ਹਾਂ ਲੋਕਾਂ ਦੀ ਅੰਜੀਲ ਦੇ ਵਿੱਚ ਜਦੋਂ ਦੇਖਦੇ ਹਾਂ ਕਿ ਚੈਪਟਰ 2 ਦੇ ਵਿੱਚ ਜਦੋਂ 7 ਆਇਤ ਦੇ ਵਿੱਚ ਦੇਖਦੇ ਹਾਂ ਕਿ ਯਿਸੂ ਮਸੀਹ ਜਦੋਂ ਪੈਦਾ ਹੋਏ ਜੇਠਾ ਪੁੱਤਰ ਜਦੋਂ ਯਿਸੂ ਮਸੀਹ ਪੈਦਾ ਹੋਏ ਤਾਂ ਉਹਨੂੰ ਕੱਪੜੇ ਦੇ ਵਿੱਚ ਵਲੇਟ ਕੇ ਖੁਰਲੀ ਵਿੱਚ ਰੱਖਿਆ ਕਿਉਂ ਜੋ ਸਰਾਂ ਦੇ ਵਿੱਚ ਕੋਈ ਜਗ੍ਹਾ ਨਹੀਂ ਸੀਗੀ ਯੂਸਫ ਤੇ ਮਰੀਮ ਬੈਤਲਹਮ ਦੇ ਵਿੱਚ ਗਿਆ ਉੱਥੇ ਕੋਈ ਉਹਨਾਂ ਨੂੰ ਕੋਈ ਜਗ੍ਹਾ ਨਹੀਂ ਮਿਲੀ ਕਿਉਂ ਕਿਉਂਕਿ ਸਰਾਂ ਵਿੱਚ ਵੀ ਜਿੱਥੇ ਸਰਾਂ ਸੀਗੇ ਉਹ ਜਗ੍ਹਾ ਵੀ ਫੁੱਲ ਸੀਗੀ ਭਰੀ ਹੋਈ ਸੀ ਉਸ ਜਗ੍ਹਾ ਦੇ ਉੱਤੇ ਵੀ ਉਸਨੂੰ ਜਗ੍ਹਾ ਨਹੀਂ ਮਿਲੀ ਉੱਥੇ ਵੀ ਉਹਨਾਂ ਨੂੰ ਜਗ੍ਹਾ ਨਹੀਂ ਮਿਲੀ ਕਿਉਂ ਕਿਉਂਕਿ ਪਰਮੇਸ਼ਰ ਕਹਿੰਦਾ ਆ ਪਰਮੇਸ਼ਰ ਕਹਿੰਦਾ ਆ ਮੈਂ ਆਪਣੇ ਲੋਕਾਂ ਦੇ ਅੰਗ ਸੰਗਿਆ ਪਰ ਉੱਥੇ ਵੀ ਉਹਨੂੰ ਜਿੱਥੇ ਉਹ ਸਰਾਂ ਦੇ ਵਿੱਚ ਗਏ ਉਹ ਵੀ ਫੁੱਲ ਜਗ੍ਹਾ ਸੀ ਉਹਨਾਂ ਨੂੰ ਉਸ ਜਗ੍ਹਾ 'ਤੇ ਜਗ੍ਹਾ ਨਹੀਂ ਮਿਲੀ ਤਾਂ ਅਸੀਂ ਦੇਖਦੇ ਹਾਂ ਕਿ ਉੱਥੇ ਉਹਨਾਂ ਨੂੰ ਜਦੋਂ ਜਗ੍ਹਾ ਨਹੀਂ ਮਿਲੀ ਯਿਸੂ ਮਸੀਹ ਕਹਿੰਦਾ ਆ ਜੇ ਉੱਥੇ ਉਹਨਾਂ ਨੂੰ ਜਗ੍ਹਾ ਨਹੀਂ ਮਿਲੀ ਅੱਜ ਅਸੀਂ ਕਹੀਏ ਕਿ ਹੇ ਪਰਮੇਸ਼ਰ ਜੇ ਉੱਥੇ ਜਗ੍ਹਾ ਨਹੀਂ ਮਿਲੀ ਅੱਜ ਮੇਰੀ ਜ਼ਿੰਦਗੀ ਦੇ ਵਿੱਚ ਜਗ੍ਹਾ ਹੈਗੀ ਆ ਮੇਰੀ ਜ਼ਿੰਦਗੀ ਦੇ ਵਿੱਚ ਅੱਜ ਅਸੀਂ ਆਪਣੇ ਪਰਮੇਸ਼ਰ ਨੂੰ ਕਹੀਏ ਅੱਜ ਅਸੀਂ ਆਪਣੇ ਯਿਸੂ ਮਸੀਹ ਨੂੰ ਕਹੀਏ ਕਿ ਹੇ ਪਰਮੇਸ਼ਰ ਮੇਰੀ ਜ਼ਿੰਦਗੀ ਦੇ ਵਿੱਚ ਤੇਰੇ ਲਈ ਜਗ੍ਹਾ ਹੈ ਤੂੰ ਮੇਰੀ ਜ਼ਿੰਦਗੀ ਦੇ ਵਿੱਚ ਆ ਜਾ ਤੂੰ ਮੇਰੀ ਜ਼ਿੰਦਗੀ ਦੇ ਵਿੱਚ ਵਾਸ ਕਰ ਲਾ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਤੁਹਾਡੇ ਲਈ ਆਪਣੀ ਜਗ੍ਹਾ ਰੱਖੀ ਹੋਈ ਹੈ ਕਿ ਅਸੀਂ ਇਸ ਜਗ੍ਹਾ ਇਸ ਘਰ ਦੇ ਵਿੱਚ ਤੂੰ ਆ ਜਾ ਮੇਰੀ ਜ਼ਿੰਦਗੀ ਦੇ ਵਿੱਚ ਆ ਜਾ ਮੇਰੇ ਬੱਚਿਆਂ ਵਿੱਚ ਆ ਜਾ ਮੇਰੇ ਘਰ ਦੇ ਵਿੱਚ ਤੂੰ ਆ ਜਾ ਜਦੋਂ ਅਸੀਂ ਆਪਣੇ ਪਰਮੇਸ਼ਰ ਨੂੰ ਕਹਾਂਗੇ ਇਹ ਪਰਮੇਸ਼ਰ ਮੈਂ ਆਪਣੇ ਜੀਵਨ ਨੂੰ ਤੇਰੇ ਹੱਥ ਵਿੱਚ ਦਿੰਦਾ ਆ ਮੈਂ ਆਪਣੇ ਜੀਵਨ ਨੂੰ ਤੇਰੇ ਹੱਥ ਵਿੱਚ ਦਿੰਦੀ ਹਾਂ ਪਰਮੇਸ਼ਰ ਕਹਿੰਦਾ ਆ ਕਿ ਮੈਂ ਤੁਹਾਡੇ ਪਲਾਨਾਂ ਨੂੰ ਜੋ ਤੁਹਾਡੇ ਪਲਾਨ ਆ ਉਹਨਾਂ ਨੂੰ ਮੈਂ ਲੈ ਕੇ ਤੁਰਾਂਗਾ ਹਾਲੇਲੂਇਆ ਹਾਲੇਲੂਇਆ ਜਦੋਂ ਤੁਸੀਂ ਉਸਨੂੰ ਜਗ੍ਹਾ ਦੇਵੋਗੇ ਤਾਂ ਪਰਮੇਸ਼ਰ ਜਿਹੜਾ ਆ ਉਹ ਤੁਹਾਡੇ ਦਿਲਾਂ ਵਿੱਚ ਆ ਸਕਦਾ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਆ ਸਕਦਾ ਕਹਿੰਦਾ ਆ ਕਿ ਮੈਂ ਤੁਹਾਡੀਆਂ ਦਿਲਾਂ ਵਿੱਚ ਆਉਣਾ ਚਾਹੁੰਦਾ ਆ ਲੋਕਾਂ ਨੇ ਉਸ ਜਗ੍ਹਾ ਤੇ ਆਪਣੇ ਦਰਵਾਜ਼ੇ ਬੰਦ ਕਰ ਲਏ ਲੋਕਾਂ ਨੇ ਉਹਨਾਂ ਸਮੇਂ ਪਰਮੇਸ਼ਰ ਦੇ ਪੁੱਤਰ ਨੇ ਜਨਮ ਲੈਣਾ ਸੀ ਤੇ ਜਨਮ ਲੈਣ ਦੇ ਸਮੇਂ ਜਦੋਂ ਮਰੀਮ ਦਾ ਸਮਾਂ ਨੇੜੇ ਆ ਗਿਆ ਲੋਕਾਂ ਨੇ ਆਪਣੇ ਦਰਵਾਜ਼ੇ ਬੰਦ ਕਰ ਲਏ ਜਦੋਂ ਬੰਦ ਕਰ ਲਏ ਘਰ ਦੇ ਦਰਵਾਜ਼ੇ ਮਰੀਮ ਤੇ ਯੂਸਫ ਨੂੰ ਕੋਈ ਜਗ੍ਹਾ ਨਹੀਂ ਮਿਲੀ ਉਹਨੂੰ ਜਨਮ ਲੈਣਾ ਪਿਆ ਇੱਕ ਜਾਨਵਰਾਂ ਦੀ ਜਗ੍ਹਾ ਵਿੱਚ
मिले इस जमीन ते आके उसने एक जो जानवरां दा खुरली सी उस दे विच जन्म लिया, जो जानवरां ਨੂੰ ਰੱਖਦੇ ਸੀ ਉਸ ਜਗ੍ਹਾ ਦੇ ਉੱਤੇ ਜਨਮ ਲਿਆ। ਅੱਜ ਅਸੀਂ ਆਪਣੇ ਪਰਮੇਸ਼ਰ ਨੂੰ ਕਹੀਏ, ਪਰਮੇਸ਼ਰ ਉਸ ਟਾਈਮ ਜਦੋਂ ਤੂੰ ਜਨਮ ਲੈਣਾ ਸੀ ਲੋਕਾਂ ਨੇ ਦਰਵਾਜ਼ੇ ਬੰਦ ਕਰ ਦਿੱਤੇ, ਅੱਜ ਅਸੀਂ ਆਪਣੇ ਘਰ ਦਾ ਦਰਵਾਜ਼ਾ ਤੇਰੇ ਲਈ ਖੋਲਦੇ ਹਾਂ। ਪ੍ਰਭੂ ਯੇਸ਼ੂ ਮਸੀਹ ਜੀ ਸਾਡੇ ਘਰ ਦੇ ਵਿੱਚ ਤੂੰ ਆ, ਪ੍ਰਭੂ ਯੇਸ਼ੂ ਮਸੀਹ ਜੀ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਆਓ। ਜੇ ਅਸੀਂ ਅੱਜ ਉਸਨੂੰ ਜਗ੍ਹਾ ਨਾ ਦੇਵਾਂਗੇ ਤਾਂ ਉਹ ਹੋਰ ਘਰ ਦੂਸਰੇ ਘਰ ਵਿੱਚ ਚਲ ਜਾਊਗਾ, ਦੂਸਰੇ ਦੀ ਜ਼ਿੰਦਗੀ ਵਿੱਚ ਚਲੇ ਜਾਊਗਾ। ਕੀ ਤੁਸੀਂ ਇਸ ਤਰ੍ਹਾਂ ਚਾਹੁੰਦੇ ਹੋ? दुनिया का उद्धार करता अपने सिंहासन में छड़ के इस जमीन पे आ गया, ता भी उनु असी अपने जिंदगियां दे विच जगह नहीं दिंदे। साडा स्वर्गीय पिता की चाहुंदा साडियां जिंदगियां चो? ओ कहंदा आ मैं तुहाडियां जिंदगियां दे विच आउणा चाहुंदा आ। उन्होंने जगह नहीं दित्ती तां खुरली विच परमेश्वर दे पुत्तर नूं जन्म लैणा पिया। असी देखदे आ जदों असी अपने परमेश्वर दे पुत्तर नूं कहांगे, हे परमेश्वर दे पुत्तर तू उस टाइम लोकां ने तैनूं जगह ना दित्ती, अज असी अपने घरां दे विच तैनूं जगह दिंदे आ। तां जदों असी इस तरह कहांगे साडा परमेश्वर दा पुत्तर आ जावेगा साडे घरां विच। हालेलुया, हालेलुया। जे असी दिलां दे दरवाजे खोलदे हां ਤਾਂ ਉਹ ਸਾਡੇ ਦਿਲਾਂ ਦੇ ਵਿੱਚ ਜਨਮ ਲਵੇਗਾ, ਨਹੀਂ ਤਾਂ ਉਹ ਹੋਰ ਕਿਸੇ ਦੇ ਕੋਲ ਦਿਲਾਂ ਵਿੱਚ ਜਨਮ ਲੈ ਲਵੇਗਾ। ਸਾਡਾ ਦਿਲ ਇੱਕ ਖੁਰਲੀ ਦੀ ਤਰ੍ਹਾਂ ਆ, ਇਹ ਇੱਕ ਖੁਰਲੀ ਜੋ ਹੈ ਸਾਡਾ ਦਿਲ ਖੁਰਲੀ ਦੀ ਤਰ੍ਹਾਂ ਆ, ਉਹ ਸਾਡੇ ਵਿੱਚ ਵਾਸ ਕਰਨਾ ਚਾਹੁੰਦਾ, ਸਾਡੇ ਵਿੱਚ ਰਹਿਣਾ ਚਾਹੁੰਦਾ ਆ, ਸਾਨੂੰ ਫਲਵੰਤ ਕਰਨਾ ਚਾਹੁੰਦਾ। ਉਹ ਕਹਿੰਦਾ ਆ ਜਿਹੜੀ ਟਾਹਣੀ ਮੇਰੇ ਵਿੱਚ ਬਣੀ ਰਹਿੰਦੀ ਆ ਉਹ ਫਲਦਾਇਕ ਹੁੰਦੀ ਆ। ਉਹ ਸਾਡੇ ਵਿੱਚ ਆਉਣਾ ਚਾਹੁੰਦਾ, ਸਾਡੇ ਨਾਲ ਆ ਕੇ ਪ੍ਰਸ਼ਾਦਾ ਛਕਣਾ ਚਾਹੁੰਦਾ। ਉਹ ਕਹਿੰਦਾ ਮੈਂ ਤੁਹਾਡੇ ਘਰ ਦੇ ਵਿੱਚ ਆਉਣਾ ਚਾਹੁੰਦਾ ਆ, ਉਹ ਦਰਵਾਜ਼ੇ ਨੂੰ ਖੜਕਾਉਂਦਾ ਆ ਕਿ ਅੱਜ ਅਸੀਂ ਆਪਣੇ ਪਲੈਨਾਂ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਦੇਈਏ। ਜਦੋਂ ਅਸੀਂ ਆਪਣੇ ਪਰਮੇਸ਼ਰ ਦੇ ਹੱਥਾਂ ਵਿੱਚ ਦੇਵਾਂਗੇ ਤਾਂ ਪਰਮੇਸ਼ਰ ਕਹਿੰਦਾ ਆ ਮੈਂ ਤੁਹਾਡੇ ਦਿਲਾਂ ਦੇ ਵਿੱਚ ਆ ਜਾਵਾਂਗਾ। ਅਸੀਂ ਜਦੋਂ ਪੜ੍ਹਦੇ ਹਾਂ ਪ੍ਰਕਾਸ਼ ਦੀ ਪੋਥੀ ਵਿੱਚ ਦੇਖਦੇ ਹਾਂ, ਪ੍ਰਕਾਸ਼ ਦੀ ਪੋਥੀ ਚੈਪਟਰ 3 ਦੇ ਵਿੱਚ ਜਦੋਂ ਦੇਖਦੇ ਹਾਂ, ਚੈਪਟਰ 3 ਉਹਦੀ 20 ਐਤ ਦੇ ਵਿੱਚ ਲਿਖਿਆ, ਬੇਗ ਮੈਂ ਬੂਹੇ ਉੱਤੇ ਖਲੋਤਾ ਅਤੇ ਖੜਕਾਉਂਦਾ ਹਾਂ, ਜੇ ਕੋਈ ਮੇਰੀ ਆਵਾਜ਼ ਸੁਣੇ ਅਤੇ ਬੂਹਾ ਖੋਲ ਦੇਵੇ ਤਾਂ ਮੈਂ ਉਹਦੇ ਕੋਲ ਅੰਦਰ ਜਾਵਾਂਗਾ ਅਤੇ ਉਹਦੇ ਨਾਲ ਪ੍ਰਸ਼ਾਦ ਛਕਾਂਗਾ ਅਤੇ ਉਹ ਮੇਰੇ ਨਾਲ ਛਕੇਗਾ। ਹਾਲੇਲੂਯਾ, ਹਾਲੇਲੂਯਾ। ਕਿਉਂ? ਕਿਉਂਕਿ ਜੇ ਅਸੀਂ ਅੱਜ ਉਹਨੂੰ ਆਪਣੇ ਦਰਵਾਜ਼ੇ ਖੋਲਦੇ ਹਾਂ ਦਿਲਾਂ ਦੇ ਤਾਂ ਉਹ ਸਾਡੀ ਜ਼ਿੰਦਗੀ ਵਿੱਚ ਆਵੇਗਾ, ਪਰ ਜੇ ਅਸੀਂ ਦਰਵਾਜ਼ਿਆਂ ਨੂੰ ਨਹੀਂ ਖੋਲਦੇ ਤਾਂ ਉਹ ਕਿਸੇ ਹੋਰ ਦੇ ਜਨਮ ਲੈ ਲਏਗਾ। ਪਰ ਸਾਡਾ ਯੀਸ਼ੂ ਮਸੀਹ ਕਹਿੰਦਾ ਆ, ਯੀਸ਼ੂ ਮਸੀਹ ਕਹਿੰਦਾ ਮੈਂ ਤੁਹਾਡੇ ਦਿਲਾਂ ਦੇ ਵਿੱਚ ਆਉਣਾ ਚਾਹੁੰਦਾ ਆ, ਮੈਂ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਆਉਣਾ ਚਾਹੁੰਦਾ। ਜਿਸ ਤਰ੍ਹਾਂ ਲਿਖਿਆ ਵੀ ਇੱਕ ਮੈਂ ਦਰਵਾਜ਼ੇ 'ਤੇ ਖੜਕਾਉਂਦਾ ਉਹ ਖੜਕਾਉਂਦਾ ਆ, ਕਹਿੰਦਾ ਮੈਂ ਤੁਹਾਡੇ ਦਰਵਾਜ਼ੇ ਨੂੰ ਖੜਕਾਉਂਦਾ ਆ, ਜਿਹੜਾ ਕੋਈ ਆਵਾਜ਼ ਮੇਰੀ ਸੁਣਦਾ ਆ। ਹੋਕਾ ਸਬਜ਼ੀ ਇੰਡੀਆ ਵਿੱਚ ਕੀ ਕਰਦੇ ਆ, ਸਬਜ਼ੀ ਜਿਹੜਾ ਭਾਈ ਵੇਚਣ ਆਉਂਦਾ ਆ ਉਹ ਹੋਕਾ ਦਿੰਦਾ ਆ, ਹੋਕਾ ਦਿੰਦਾ ਆ। ਜਦੋਂ ਸਬਜ਼ੀ ਲਓ ਆ ਸਬਜ਼ੀਆਂ ਦੇ 5-7 ਦੇ ਨਾਂ ਗਣਾਉਂਦਾ ਆ, ਜਿਸ ਨੂੰ ਤਾਂ ਜ਼ਰੂਰਤ ਹੁੰਦੀ ਆ ਉਹ ਸਬਜ਼ੀ ਲੈਣ ਬਾਹਰ ਪੈਣ ਆ ਜਾਂਦੀ ਆ ਜਾਂ ਭਰਾ ਆ ਜਾਂਦਾ ਆ, ਸਬਜ਼ੀ ਲੈ ਲੈਂਦੀ ਆ। ਇਸੇ ਤਰ੍ਹਾਂ ਪਰਮੇਸ਼ਰ ਹੋਕਾ ਦਿੰਦਾ ਆ, ਪਰਮੇਸ਼ਰ ਕਹਿੰਦਾ ਕੋਈ ਵੀ ਨਾਸ਼ ਨਾ ਹੋਵੇ ਸਦਾ ਦੀ ਜ਼ਿੰਦਗੀ ਪਾਵੇ, ਪਰ ਹੋਕਾ ਦਿੰਦਾ ਆ ਜਿਹੜੇ ਉਹਦੇ ਕੋਲ ਆਉਂਦੇ ਆ ਉਹ ਨਜ਼ਾਤ ਪਾ ਲੈਂਦੇ ਆ, ਮੁਕਤੀ ਪਾ ਲੈਂਦੇ ਆ, ਸੁਰਗ ਦੇ ਭਾਗੀ ਹੋ ਜਾਂਦੇ ਆ। ਅਸੀਂ ਸੁਰਗ ਦੇ ਭਾਗੀ ਬਣਨਾ ਆ, ਅਸੀਂ ਪਰਮੇਸ਼ਰ ਦੇ ਨਾਲ ਵਾਸ ਕਰਨਾ ਆ। ਜਿੱਦਾਂ ਕਹਿੰਦਾ ਜਿਹੜੀ ਮੇਰੀ ਆਵਾਜ਼ ਨੂੰ ਸੁਣੇਗਾ, ਆਵਾਜ਼ ਨੂੰ ਸੁਣੇਗਾ, ਬੂਹਾ ਖੋਲ ਦੇਵੇ ਮੈਂ ਉਹਦੇ ਅੰਦਰ ਆਵਾਂਗਾ। ਦਰਵਾਜ਼ਾ ਖੜਕਾਉਂਦਾ ਆ ਜਿਹੜਾ ਉਹਦੀ ਆਵਾਜ਼ ਨੂੰ ਸੁਣਦਾ ਆ, ਜਿਹੜਾ ਦਰਵਾਜ਼ਾ ਖੋਲਦਾ ਆ ਉਹਦੀ ਆਵਾਜ਼ ਨੂੰ ਸੁਣਦਾ, ਕਹਿੰਦਾ ਮੈਂ ਅੰਦਰ ਆਵਾਂਗਾ ਤੁਹਾਡੇ ਨਾਲ ਵਾਸ ਕਰਾਂਗਾ। ਔਰ ਕੀ ਆ ਕਿ ਮੈਂ ਤੁਹਾਡੇ ਨਾਲ ਵਾਸ ਕਰਕੇ ਤੁਹਾਡੇ ਨਾਲ ਪ੍ਰਸ਼ਾਦਾ ਛਕਾਂਗਾ। ਇਹ ਅਸੀਂ ਦੇਖਣਾ ਆ ਕਿ ਅਸੀਂ ਜੋ ਸਾਡਾ ਦਿਲ ਖੁਰਲੀ ਆ ਉਸਨੂੰ ਆਉਣ ਦਿੰਦੇ ਹਾਂ ਜਾਂ ਉਹ ਕਿਸੇ ਹੋਰ ਦੇ ਘਰ ਜਨਮ ਲੈ ਲਊਗਾ। ਇਹ ਅਸੀਂ ਦੇਖਣਾ,
बैतलहम दे विच लोकां ने दरवाजे बंद कर ले, उधारकर्ता दे लिए जन्म खुरली दे विच लिया गया। अज असीं अपने दरवाजे नूं बंद ना करिए। अज असीं उस मरियम दी तरह, जदों फरिश्ता मरियम दे कोल आउंदा आ, फरिश्ता मरियम दे कोल आउंदा आ, कहता कहंदी आ मेरी मर्जी नहीं बल्कि उस परमेश्वर की मर्जी पूरी हो। मैं उहदी दासी हाँ, मैं परमेश्वर की दासी हाँ, मैं खुदावन की दासी हाँ, उहदे मुताबिक सब कुछ हो, मेरे जीवन विच उहदी मर्जी पूरी हो। कि अज असी अपने परमेश्वर नूं कहने आ जिस तरह मरियम ने कहा, मैं परमेश्वर की दासी हाँ, उहदे प्लान उस तरह हो जिस तरह वो चाहता है, उहदे मुताबिक सब कुछ हो गया। अज असी यह गल कहिए कि हे परमेश्वर, मेरे प्लान ना हो बल्कि तेरे प्लान हो। जिस तरह वो नासरत विच रहे से, मरियम ते जोसफ जिहड़े सी वो नासरत विच रह रहे सी। जोसफ नासरत दा नहीं सीगा, उहदा पिंड जो सीगा वो बैतलहम सी। ਇਹ ਇਹਨਾਂ ਦਾ ਪਲੈਨ ਨਹੀਂ ਸੀ ਕਿ ਅਸੀਂ ਬੈਤਲਹਮ ਨੂੰ ਜਾਈਏ, ਪਰ ਇਹ ਪਰਮੇਸ਼ੁਰ ਦਾ ਪਲੈਨ ਸੀ। ਇਸ ਤਰ੍ਹਾਂ ਅਸੀਂ ਵੀ ਕਹੀਏ ਕਿ ਇਹ ਪਰਮੇਸ਼ੁਰ ਤੇਰੇ ਪਲੈਨ ਜੋ ਹੈ ਸਾਡੀਆਂ ਜ਼ਿੰਦਗੀਆਂ 'ਚ ਪੂਰੇ ਹੋਣ, ਫਿਰ ਦੇਖੋ ਤੁਹਾਡੇ ਘਰ ਦੇ ਵਿੱਚ ਸਭ ਕੁਛ ਠੀਕ ਠਾਕ ਹੋ ਜਾਏਗਾ, ਸਭ ਕੁਛ ਬਲੈਸਿੰਗ ਵਾਲਾ ਹੋ ਜਾਏਗਾ, ਸਭ ਕੁਛ। ਜੇ ਤੁਸੀਂ ਪਰਮੇਸ਼ੁਰ ਦਾ ਆਦਰ ਕਰੋਗੇ, ਪਰਮੇਸ਼ੁਰ ਕਹਿੰਦਾ ਮੈਂ ਤੁਹਾਡਾ ਆਦਰ ਕਰਾਂਗਾ। अपने प्लान जो है, अपन योजनावान जड़िया, वो अपने परमेश्वर उत्ते सुट दो, तो वह पूरिया करेगा। हालेलुया, गॉड ब्लेस यू।